ਕਿਰਦਾਰ ਸੀ ਮੇਰੇ ਕਿਰਦਾਰ ਤੋਂ ਮੈਂ ਮੈਪ 20-25 ਮਿੰਟ ਮੇਰਾ ਲੱਗ ਗਿਆ ਕਿੰਨਾ ਟਾਈਮ ਹੋ ਗਿਆ ਡਾਕਟਰ ਜੀ ਅੱਗੇ ਕਰੋੜ ਜੀ ਨੇ ਪੁੱਛਾ ਹੈ ਭਗਵਾਨ ਤਥਾ ਭਗਤੋਂ ਕੀ
कवियों को मुझे सुनाया, अब इस समय मैं आपकी भक्ति से विमुख प्राणियों का गमन दुर्गम जम मार्ग की कठिनाइयों का श्रवण करना चाहता हूँ। हे भगवान, आपका नाम लेना सरल है और जीना अपने बस में है, फिर भी आपकी भक्ति से विमुख हो जो नरक में जाते हैं उनको धिक्कार है। हे नाथ, पापियों की जो दुर्गति होती है और जिस प्रकार वे नरक गामी होते हैं तथा उस दुखों को सहते हैं उसे विस्तार से कहिए। श्री भगवान ने कहा, हे पक्षी राज करो, मैं भयंकर जम मार्ग का वर्णन करता हूँ, इसमें होकर पापी लोग जम लोग को जाते हैं। यह वर्णन सुनने वाले को भी अति भय देने वाला है, परंतु तुम्हारे आग्रह से मैं कहता हूँ, जो लोग सर्वदा पाप में ही आसक्त रहते हैं, दया और धर्म से रहित हैं, कुसंगति में रहते हैं और उत्तम वेद शास्त्र तथा सत्संग और धन तथा मर्दावा के कर्म से युक्त है, उनकी संपत्ति से हीन होते हैं, जो काम तथा भोग में लीन रहते हैं, इनका मन माया जाल में फंसा हुआ है, वे अपवित्र नरक में गिरते हैं। जो मनुष्य दान देने वाले हैं वे मोक्ष प्राप्त करते हैं, जो लोग पापी हैं वे दुख पूर्वक जम यातना रह सहते हुए जम लोग को जाते हैं। पापियों को इस संसार के दुख जैसा कष्ट पाते हैं उसका वर्णन तुमसे करता हूँ, ध्यान से सुनो। मनुष्य संसार में जन्म लेकर अपने पूर्व जन्म की संचित किए हुए रूपहीन होकर धर्म में मृतक के समान रहता है। गृह स्वामी द्वारा अपमान दुख किए हुए चेष्टाहीन हो जाता है, जब काफ से स्वर नदियां रुक जाती है, आवागमन में कष्ट उसके कंठ में घूर घूर शब्द होने लगता है, चेतना हरने के कारण चारपाई पर पड़ा हुआ सोचता है, बंधु वर्ग से घिरा हुआ वह प्राणी मृत्यु के संकट आता है। कुटुंब के पालन पोषण में जिसकी आत्मा लगी रहती है उस परिवार के एक मैं देखता है कुछ भी बोलने में असमर्थ हो जाता है। इंद्रियों की व्याकुलता से चैतन्य प्राणी भी जड़ के समान हो जाता है, इस कारण समीप में आए हुए जमदूतों के भय से प्राण अपने आस्थान से समीप में आए हुए जमदूतों के भय से प्राण अपने आस्थान से चलायमान हो जाता है। जब प्राण आदि पांचों वायु अपने आस्थान से चल देते हैं, सौ बिच्छुओं के कांपने से जो पीड़ा होती है वैसी ही व्यथा श्वासों के निकलते समय होती है। जमदूतों के भय से उस जीव के मुख से लार और खेल गिरने लगता है, अतः पापियों का प्राण वायु भूता के मार्ग से बहिर्भूत होता है। प्राण निकलते समय प्राणियों के जमदूत मिलते हैं, जो क्रोध से मुख त्याग करने लगता है और हाय हाय करता हुआ वह जीव शरीर से निकालकर अंगुष्ठा मात्र शरीर को धारण करता है और मोहवश
अपने घर को देखता है, उसी समय जमदूतों द्वारा पकड़ा जाता है। उस अंगुष्ठा मात्र शरीर को यातना रूपी शरीर से ढक गले हुए रसी बांध कर इस प्रकार ले जाते हैं, जैसे अपराधी पुरुष को राजा के सिपाही पकड़ कर ले जाते हैं। वे जमदूत आते हुए मार्ग में धमकी देते हैं तथा नरकों के भयानक दुखों का वर्णन बारंबार करते जाते हैं। वे भूत कहते हैं, अरे दुर्गा वह हाय हाय करता है, और जमदूत उसे प्रकार प्रताड़ना करते हैं। उन जमदूतों के धमकाने से उसका हृदय विदीर्ण हो जाता है और भय से कांपता और अपने प्राणों का स्मरण करता हुआ जम मार्ग के दूतों से हटाया जाता है। जम मार्ग में सूखा और प्यास से पीड़ित होता है, सूद के पेट और से असमर्थ हो जाता है। तब उस जीव को मोह से मारकर जमदूत घसीटते हैं और ऐसे कठिन मार्ग के चलने से हट कर इनका मूर्छा खाता है, फिर उठता है। इस प्रकार वह जीव अंधकार में जमदूत में पहुंचाया जाता है। वह जीव तीन अथवा दो मुहूर्त में जमदूत में पहुंचाया जाता दर्शन तथा एक मुहूर्त में घोर नरकों की यातना को देखकर जमराज की आज्ञा से फिर मनुष्य लोक में आता है। यहाँ आने पर वह जीव पुनः अपने पूर्व शरीर में प्रवेश करने की इच्छा करता है, परंतु जमदूत से पास में कंधे रहते हैं। इस कारण वह सुधा दिशा से सहता और कल होकर रोता है। तब मृत्यु के स्थान पर पुत्रों द्वारा किए गए पिंड को और मरने के समय में किए हुए काम को वह वीर खाता है। तब भी उस पापी जीव होता वह दुखी तो होता, जिनका पिंडदान नहीं होता वे कल्प था। एक जोड़ी में रहकर निर्जन पद में भूख पूर्वक भ्रमण करते हैं, बिना भोगे कर्म का क्षय करोड़ों कल्प तक नहीं होता है, और बिना जन्म की यातना भोगे जीवों के मनुष्य का जन्म भी नहीं मिलता। इसी से पुत्र को 10 दिन तक पिंडदान करना चाहिए। यातना भोगे हुए कल्प होता है, बिना जन्म की यातना भोगे जीवों को मनुष्य का जन्म भी नहीं मिलता है। उनमें से दो भाग पंचभूतों के लिए होते हैं, जिनसे देह की पुष्टि होती है। तीसरा भाग जमदूतों को मिलता है और चौथा भाग उस प्रेत को खाने को मिलता है। इस प्रकार प्रेत को मौत से प्रेत का शरीर निर्मित होता है और चलने की दग्ध हो जाने पर पुत्र द्वारा किए हुए पिंडों से फिर भी उस जीव देह नहीं मिलती है। वह जीव हाथ भर का शरीर पाकर जमलोक पाप में अपने शुभ अशुभ कर्मों को भोगता है। पिंड से सिर बनता है, दूसरे दिन के पिंड से गर्दन बनता है और तीसरे दिन के पिंड से हृदय बनता है और चौथे दिन के पिंड से पीठ बनता है उत्पत्ति होती है। पिंड से उत्पन्न शरीर का आश्रय लेकर भूख प्यास से पीड़ित वह प्रेत ग्रह में जमदूतों से
बंधा हुआ वह अतीब बंधे हुए बंदर के समान अकेला जाता है। हे जरूर बैतरणी को छोड़कर केवल जम लोग 86,000 डोजन विस्तीर्ण है। अब इस जीव को प्रतिदिन 24 घंटों में क्रमशः 247 डोजन जमदूतों के संग निरंतर चलना पड़ता है। चलने वाले मार्ग के अंत में 16 गांव पड़ते हैं। उनकी लामकार तब धर्मराज के नगर में वह पापी जीव पहुंचता है। उन नगरों के नाम ये है सौम्यपुर, शौरीपुर, नगेंद्र भवन, गंधारवा, शैलागम, क्रंज और क्रूरपुर, विचित्र पवन और पहला दुखा, नाना क्रंदपुर, सुताप्त भवन, रौद्रनगर और पर्दोबीर। इस प्रकार पर्दोबीर इनके आगे जमपुर है और जम के पास बंधन के में बंधा हुआ वह पापी जीव मार्ग में रोता हुआ अपने घर को छोड़कर जमलोक को जाता है। अतः श्री कर्मपुराणे सर्वो प्रथमो अध्याय। ओम शांति शांति शांति। पीछे वो जो परिवार छोड़कर गए हैं वहाँ सुख समृद्धि और दिन दुगनी रात चौगनी करे, ऐसी प्रार्थना लेकर हम परमात्मा के दरबार में कार्बन नतमस्तक हो रहे हैं। आइए उस परमपिता परमात्मा का गुणगान करें जिसने 84 लाख जोड़ी में से सर्वोत्तम जोड़ी हमें प्रदान की है। मेरी आप सभी से प्रार्थना है कि जिनके पास परमात्मा ने ये सुंदर जबान दी है कुछ मुख कहे। श्री राम हरे जय राम हरे। सारा प्रेम से उसे पुकार करो।
जी का वो पंच बहुत शरीर हमारे दरमियान में नहीं है, लेकिन हमारी भारतीय संस्कृति इस बात की शाहद है कि जो रूह है, आत्मा है, वो कभी मरती नहीं। हथियार उसे काट नहीं सकते, आग उसे जला नहीं सकती। कोटि कोटि बंधन करता हूं, आइए कही वेला याद करो मरने दा, ये दिन सब दे आना है। ये जग चलो चली दा मेला, इथे बैठ न रहना है। जिंदगी बरसात छोड़ा खूब निभाई, अपनों ने गैरों ने अफसोस किया, पर आग लगाई करो। राजा रहा ना वो रानी रही, वक्त दुनिया में कहानी रही। जाती बार किसी को न देला, परमात्मा ने कई लोगों का निर्माण किया है, जैसे ब्रह्म लोक, विष्णु लोक, नरक लोक, और जहां हम और आप रहते हैं इसे कहते हैं मृत्यु लोक। नाम से ही समझता है कि यहां जो भी आया, चाहे वो ब्रह्मचारी हो, वृद्धि हो, वानप्रस्थी हो, सन्यासी हो, राजा हो, रंग हो, पीर हो, फकीर हो, जहां तक के वो साथ साथ पार ब्रह्म परमेश्वर की जो ना हो, उसे ही अपना कार्य पूर्ण करके अपने लोग में जाना पड़ता है, हमारी और आपकी तो। और काफी सज्जन जो है उन्होंने अपने श्रद्धा सुमन भेंट कर रहे हैं, मैं इन्हीं जत्थों के साथ तमाम धार्मिक दरबार में कार्यरत होकर नतमस्तक होकर प्रार्थना करता हूँ। हे ईश्वर सच्चिदानंद परिपूर्ण पार ब्रह्म परमेश्वर, उस परम पवित्र दिवंगत आत्मा श्री भारत पुत्र महाजन को अपने चरणों में निवास देना, और पीछे वो जो परिवार छोड़ कर गए। नहीं पैर परा जे जाए
तू अपना भला के जाए तू अपना भला मन बंद सरबत का भला दुख दे के सुख मंगण वाले सुख कदे नहीं पांदे छठ कगरे तू नाम सिमर लरो ले वल गिरती ला जे ताए तू अपना पता बला अंत में फिर आपके साथ में कब यही प्रार्थना करूंगा कि इस रूह को कैले जिसम मत देना बड़ी मुश्किल से काटी है सदा जिंदगी से ओम शांति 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 ओ तो कुछ दिन पहला ਸਾਡੇ ਵਿੱਚ ਹੱਸਦੇ ਖੇਡਦੇ ਸੀਗੇ ਅੱਜ ਅਸੀਂ ਉਹਨਾਂ ਦੀ ਅੰਤਮ ਅਰਦਾਸ ਵਾਸਤੇ ਇੱਥੇ ਇਕੱਠੇ ਹੋਏ ਹਾਂ ਇਸ ਪਰਿਵਾਰ ਦਾ ਮੁਕੇਰੀਆ ਸ਼ਹਿਰ ਦੇ ਵਿੱਚ ਇਲਾਕੇ ਵਿੱਚ ਇੱਕ ਬਹੁਤ ਨਾਂ ਹੈ ਜਿਸ ਵੇਲੇ 1947 ਦੇ ਵਿੱਚ ਹਿੰਦੁਸਤਾਨ ਔਰ ਪਾਕਿਸਤਾਨ ਦਾ ਬਟਵਾਰਾ ਹੋਇਆ ਉਸ ਵੇਲੇ ਇਹ ਪਰਿਵਾਰ ਉੱਠ ਕੇ ਪਹਿਲਾਂ J&K ਚ ਗਿਆ ਔਰ ਉਸ ਤੋਂ ਬਾਅਦ ਆ ਕੇ ਮੁਕੇਰੀਆਂ ਚ ਸੈਟਲ ਹੋਏ ਡਾਕਟਰ ਬਾਬੂ ਰਾਮ ਜੀ ਭਾਰਤ ਭੂਸ਼ਣ ਦੇ ਪਿਤਾ ਜੀ ਜਿਨ੍ਹਾਂ ਨੇ ਪਟਿਆਲਾ ਤੋਂ ਡਿਗਰੀ ਕੀਤੀ ਔਰ ਮੁਕੇਰੀਆਂ ਆ ਕੇ ਵੀ ਹਕੀਮੀ ਦਾ ਕੰਮ ਸ਼ੁਰੂ ਕਰ ਦਿੱਤਾ ਔਰ ਆਪਣਾ ਇਲਾਕੇ ਚ ਵਿੱਚ ਨਾਂ ਕਮਾਇਆ ਅੱਜ ਵੀ ਚਾਹੇ ਉਹ ਇਸ ਦੁਨੀਆਂ ਚ ਨਹੀਂ ਹੈ ਉੱਥੇ ਇਹਨਾਂ ਦੇ ਸਪੁੱਤਰ ਕੁਲਦੀਪ ਜੀ ਬੈਠਦੇ ਨੇ ਲੇਕਿਨ ਜਿਹੜੀ ਦੁਕਾਨ ਦਾ ਨਾਂ ਹੈ ਲੋਕੀ ਉਹਨੂੰ ਡਾਕਟਰ ਬਾਬੂ ਰਾਮ ਹੀ ਕਹਿੰਦੇ ਨੇ ਕੁਲਦੀਪ ਹੋਰਾਂ ਨੂੰ ਵੀ ਡਾਕਟਰ ਬਾਬੂ ਰਾਮ ਕਹਿੰਦੇ ਨੇ ਇਸ ਪਰਿਵਾਰ ਨੇ ਇੱਥੇ ਆ ਕੇ ਮੁਕੇਰੀਆਂ ਇਲਾਕੇ ਦੇ ਵਿੱਚ ਬਹੁਤ ਨਾਂ ਕਮਾਇਆ ਬਰਾਦਰੀ 'ਚ ਨਾਂ ਕਮਾਇਆ ਸ਼ਹਿਰ ਵਿੱਚ ਨਾਮ ਕਮਾਇਆ ਇਲਾਕੇ 'ਚ ਨਾਮ ਕਮਾਇਆ ਅੱਜ ਅਸੀਂ ਭਾਰਤ ਭੂਸ਼ਣ ਜੀ ਦੇ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ ਔਰ ਉਹਨਾਂ ਦੇ ਦੋ ਬੇਟੇ ਹੋਰ ਬਾਬੂ ਰਾਮ ਜੀ ਦੇ ਡਾਕਟਰ ਕੁਲਦੀਪ ਜੀ ਔਰ ਜੋਗਰਾਜ ਜੀ ਉਹ ਵੀ ਜੋਗਰਾਜ ਜੀ SDO ਰਿਟਾਇਰ ਹੋਏ ਉਹਨਾਂ ਨੇ ਵੀ ਇਲਾਕੇ 'ਚ ਨਾਂ ਕਮਾਇਆ ਅਤੇ ਭਾਰਤ ਭੂਸ਼ਣ ਜੀ ਨੇ ਦੁਕਾਨ ਕੱਪੜੇ ਦੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਕੇ ਔਰ ਵਧੀਆ ਮਨੀਸ਼ ਮਹਾਜਨ ਨੂੰ ਵਧੀਆ ਢੰਗ ਨਾਲ ਕੈਮਿਸਟ ਦੀ ਦੁਕਾਨ ਪਵਾਈ ਔਰ ਅੱਜ ਜਿਹੜਾ ਇਲਾਕੇ 'ਚ ਮਨੀਸ਼ ਜੀ ਵੀ ਨਾਂ ਹੈਗਾ ਮੈਂ ਸਭ ਤੋਂ ਪਹਿਲਾਂ ਬੁਲਾਰੇ ਤਾਂ ਬਹੁਤ ਹੈ ਲੇਕਿਨ ਕੁਛ ਮਜਬੂਰੀਆਂ ਨੇ ਸਭ ਤੋਂ ਪਹਿਲਾਂ ਮੈਂ ਮੁਨਸਿਪਲ ਕਮੇਟੀ ਦੇ ਪ੍ਰਧਾਨ ਦਵਿੰਦਰ ਰਾਮ ਜੀ ਅੱਗੇ ਬੇਨਤੀ ਕਰਾਂਗਾ ਕਿ ਭਾਰਤ ਭੂਸ਼ਣ ਜੀ ਨੂੰ ਆਪਣੇ ਸ਼ਰਧਾ ਦੇ ਫੁੱਲ ਅਰਪਿਤ ਕਰਨ ਦਵਿੰਦਰ ਰਾਮ ਜੀ ਪੰਡਿਤ ਜੀ ਮਾਤਰੀ ਸ਼ਕਤੀ ਇਲਾਕੇ ਦੇ ਪਤਵਰ ਦੇ ਸਹਿਯੋਗ ਪਰਿਵਰਤਨ ਕੁਦਰਤ ਦਾ ਅਹਿਮ ਜਿਸਮ ਹੈ ਜੋ ਵੀ ਸੰਸਾਰ ਚਾਹੁੰਦਾ ਹੈ ਉਹਦੇ ਕਿਤੇ ਜਾਣਾ ਪੈਂਦਾ ਚੇਂਜ ਇਜ਼ ਦਾ ਲਾਅ ਆਫ ਨੇਚਰ ਕੋਈ ਵੀ ਸਦਾ ਲਈ ਨਹੀਂ ਆਉਂਦਾ ਜਿੱਦਾਂ ਬਾਦਸ਼ਾਹ ਪ੍ਰੇਮ ਜੀ ਨੇ ਕਿਹਾ ਕਿ ਸਾਡਾ ਸਰੀਰ ਖਤਮ ਹੁੰਦਾ ਸਾਡੀ ਆਤਮਾ ਜਿਹੜੀ ਹੈ ਸਦਾ ਹੀ ਨਿਰੰਤਰ ਬਣੀ ਰਹਿੰਦੀ ਹੈ ਨਾ ਬੀਜ ਲਾ ਸਕਦੀ ਹੈ ਨਾ ਹਵਾ ਉਡਾ ਸਕਦੀ ਹੈ ਨਾ ਪਾਣੀ ਡੋਲ ਸਕਦਾ ਹੈ ਪ੍ਰਬੰਧਨ ਦਾ ਨਿਯਮ ਬਣਦੇ ਹੋਏ ਸਾਡੇ ਆਦਰਣੀਏ ਵੱਡੇ ਭਾਈ ਸਾਹਿਬ ਭਾਰਤ ਭੂਸ਼ਣ ਜੀ ਇਸ ਸੰਸਾਰ ਤੋਂ ਵਿਦਾ ਲੈ ਗਏ ਕੁਛ ਅਰਸੇ ਤੋਂ ਬਿਮਾਰ ਸਨ ਪਰਿਵਾਰ ਨੇ ਪੂਰੀ ਸੇਵਾ ਕੀਤੀ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਛੱਡੀ ਪਰ ਪਰਮਾਤਮਾ ਨੂੰ ਜੋ ਮਨਜ਼ੂਰ ਹੈ
ਉਹ ਜਿੰਨੀ ਇਨਸਾਨ ਨੇ ਲਿਖੀ ਹੁੰਦੀ ਹੈ, ਜਿੰਨੀ ਪਰਮਾਤਮਾ ਨੇ ਲਿਖ ਕੇ ਭੇਜੀ ਹੁੰਦੀ ਹੈ, ਉਤਨੇ ਹੀ ਵਿਸ਼ਵਾਸ ਲੈ ਸਕਦੇ ਹਾਂ, ਉਸ ਤੋਂ ਜ਼ਿਆਦਾ ਨਹੀਂ। ਬਹੁਤ ਹੀ ਅੱਛਾ ਪਰਿਵਾਰ ਡਾਕਟਰ ਬਾਬੂਰਾਮ ਦਾ ਪਰਿਵਾਰ, ਜਿਸਦੀ ਖੁਸ਼ਬੂ ਸਾਰੇ ਇਲਾਕੇ 'ਚ ਫੈਲੀ ਹੋਈ ਹੈ, ਔਰ ਉਹਨਾਂ ਦੇ ਸਪੁੱਤਰ ਡਾਕਟਰ ਕੁਲਦੀਪ ਰਾਮ ਜੀ, ਉਹ ਵੀ ਇਲਾਕੇ 'ਚ ਕਾਫੀ ਨਾਮ ਕਮਾ ਰਹੇ ਨੇ। ਭੂਸ਼ਣ ਜੀ ਵੀ ਬੜੇ ਕਰਮਯੋਗੀ ਸਨ, ਅਤੀ ਮਿਹਨਤ ਕਰਕੇ ਕਿਰਤ ਕਰਕੇ ਉਹਨਾਂ ਨੇ ਆਪਣੇ ਪਰਿਵਾਰ ਨੂੰ ਸਟੈਂਡ ਕੀਤਾ, ਆਪਣੇ ਬੱਚੇ ਪੜ੍ਹਾਈ ਲਿਖਾਏ ਔਰ ਆਪਣੀ ਆਪਣੀ ਜਗ੍ਹਾ ਸੈੱਟ ਨੇ, ਅੱਛੇ ਕੰਮ ਕਰ ਰਹੇ ਨੇ ਔਰ ਸਮਾਜ ਵਿੱਚ ਉਹਨਾਂ ਦਾ ਨਾਂ ਹੈਗਾ। ਔਰ ਮੈਂ ਸਾਰਿਆਂ ਨਾਲ ਤੁਹਾਡੇ ਨਾਲ ਮਿਲ ਕੇ ਪਰਮ ਪਿਤਾ ਪਰਮਾਤਮਾ ਅੱਗੇ ਪ੍ਰਾਰਥਨਾ ਕਰਨਾ, ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਸਥਾਨ ਦੇਈ ਔਰ ਆਉਣ ਵਾਲਾ ਸਮਾਂ ਇਸ ਪਰਿਵਾਰ ਲਈ ਖੁਸ਼ੀਆਂ ਭਰ ਆਵੇ, ਦਿਨ ਦੁਣੀ ਰਾਤ ਦੁਣੀ ਤਰੱਕੀ ਕਰਨ। ਓਮ ਸ਼ਾਂਤੀ ਸ਼ਾਂਤੀ ਓਮ। ਮਜਬੂਰੀ ਹੈ, ਟਾਈਮ ਘੱਟ ਹੈ। ਸ਼ੰਭੂ ਭਾਰਤੀ ਜੀ ਵੀ ਇੱਥੇ ਅਫਸੋਸ 'ਚ ਆਏ ਨੇ, ਉਹਨਾਂ ਦਾ ਵੀ ਇੱਥੇ ਆਉਣ ਦੇ ਬਹੁਤ ਧੰਨਵਾਦ। ਆਈ ਕੇ ਅਗਰਵਾਲ ਜੀ, ਕੈਪਟਨ ਅਮਰਜੀਤ ਸਿੰਘ ਜੀ ਦਸੂਹਾ ਤੋਂ, ਸੰਜੇ ਪੱਤਰਕਾਰ ਜੀ, ਸ਼ਿਵਜੀ ਕਤਰਾ ਜੀ, ਉਹਨਾਂ ਦੇ ਨਾਲ ਉਹਨਾਂ ਦੇ ਬ੍ਰਦਰ ਵੀ ਆਏ ਨੇ। ਮੈਂ ਹੁਣ ਬੇਨਤੀ ਕਰਾਂਗਾ ਮਾਸਟਰ ਮੇਜ ਜੀ, ਜਿਨ੍ਹਾਂ ਦਾ ਇਸ ਪਰਿਵਾਰ ਨਾਲ ਬਹੁਤ ਹੀ ਨਜ਼ਦੀਕੀ ਸੰਬੰਧ ਰਿਹਾ। ਮਾਸਟਰ ਮੇਜ ਜੀ, ਭਾਰਤ ਭੂਸ਼ਣ ਜੀ ਦੇ ਅੰਤਮ ਪ੍ਰਾਰਥਨਾ ਸਭਾ ਵਿੱਚ ਸਾਰੇ ਇਕੱਠੇ ਹੋਏ, ਡਾਕਟਰ ਬਾਬੂਰਾਮ ਜੀ ਦਾ ਅਮੀਰ ਵਿਰਸਾ ਜਿਹਦੇ ਵਾਰਸ ਨੇ, ਔਰ ਪਹਿਲਾਂ ਨਾ ਨਰਸਿੰਗ ਹੋਮ ਹੁੰਦੇ ਸੀ, ਨਾ ਕੋਈ ਬਹੁਤ MBBS ਸਾਡੇ ਡਾਕਟਰ ਵੀ ਨਹੀਂ ਸੀਗੇ, ਸੋ ਇਹ 5-6 ਸਾਡੇ ਡਾਕਟਰ ਹੁੰਦੇ ਸੀ, ਜਿਨ੍ਹਾਂ 'ਚ ਡਾਕਟਰ ਬਾਬੂਰਾਮ ਜੀ, ਡਾਕਟਰ ਕਰਮ ਸਿੰਘ ਜੀ, ਹਕੀਮ ਗੁਰਦਾਸ ਰਾਮ ਜੀ, ਵੈਦ ਅਮਰਨਾਥ ਜੀ, ਇਹ 4-5 ਵੈਦ ਸ਼ੰਭੂਨਾਥ ਜੀ, ਇਹ ਜਿਹੜੇ 4-5 ਬੰਦੇ ਹੁੰਦੇ ਸੀ, ਇਹ ਇਲਾਕੇ ਦਾ ਸਾਰਾ ਕੰਮ ਚਲੀ ਚੱਲਦਾ ਸੀ। ਹਾਲਾਤ ਬਦਲਦੇ ਗਏ, ਹਕੀਮ ਹਰੀ ਮਿੱਤਰ ਜੀ ਵੀ ਹੁੰਦੇ ਸੀ ਉਹਨਾਂ ਦਿਨਾਂ 'ਚ, ਤੋ ਹਾਲਾਤ ਬਦਲਦੇ ਗਏ, ਟੈਕਨੋਲੋਜੀ ਆਉਂਦੀ ਚਲੀ ਗਈ, ਡਾਕਟਰ ਸਾਰੇ ਵਧੀਆ ਤੋਂ ਵਧੀਆ ਵਕੇਰੀਆਂ ਜਾਣੇ ਸ਼ੁਰੂ ਹੋਏ, ਲੇਕਿਨ ਡਾਕਟਰ ਬਾਬੂਰਾਮ ਜੀ ਦਾ ਇੱਕ ਆਪਣਾ ਵਿਅਕਤਿਤਵ ਸੀ, ਜਿਹੜੇ ਬੰਦੇ ਉਹਨਾਂ ਦੇ ਸੰਪਰਕ 'ਚ ਆਏ ਹੈ ਉਹਨਾਂ 'ਤੇ ਉਹਨਾਂ ਦਾ ਅਸਰ ਜ਼ਰੂਰ ਹੈ। ਉਹ ਆਪਣੀ ਪਰਸਨੈਲਿਟੀ, ਮੈਨੂੰ ਯਾਦ ਹੈ ਕਿ ਇੱਕ ਦਿਨ ਮੈਂ ਉਹਨਾਂ ਨੂੰ ਪੁੱਛਿਆ, ਡਾਕਟਰ ਸਾਹਿਬ ਇਹ ਹੁਣ ਦੁਕਾਨ 'ਤੇ ਤਾਂ ਤੁਸੀਂ ਬੈਠਦੇ ਨਹੀਂ, ਪਰ ਪਰਸੋਂ ਜਿਹੇ ਤੁਹਾਨੂੰ ਮੈਂ ਬੈਠਿਆਂ ਦੇਖਿਆ, ਤੁਸੀਂ ਦੁਕਾਨ 'ਤੇ ਬੈਠੇ ਵੀ ਹੋਏ ਸੀ। ਕਹਿੰਦੇ ਗੱਲ ਇੱਕ ਦਿਨ ਮੈਂ ਦੱਸਾਂ, ਗੱਲ ਹੈ ਖੁਦ ਦਾੜੀ ਦੀ। ਮੈਂ ਕਿਉਂ, ਕੀ ਗੱਲ ਹੋਈ? ਕਹਿੰਦੇ ਹੁਣ ਆਪਾਂ ਇੰਨਾ ਕੰਮ ਕੀਤਾ ਸਾਰੀ ਉਮਰ 'ਚ, ਅਤੇ ਨਿਆਣਿਆਂ ਨੂੰ ਕਹੀਏ ਵੀ ਤੂੰ ਮੈਨੂੰ ਪੈਸੇ ਦੇ, ਮੇਰੇ ਕੋਲੋਂ ਖਰਚਾ ਮੁੱਕ ਕੇ ਗੱਲ ਤਾਂ ਔਖੀ ਹੈ, ਮੰਗਣਾ ਤਾਂ ਉਹਨਾਂ ਕੋਲੋਂ ਹੈ ਨਹੀਂ। ਮੈਂ ਕਿਹਾ ਫਿਰ? ਕਹਿੰਦੇ ਫਿਰ। ਮੈਂ ਕਿਹਾ ਵੱਡੀ ਮੇਰੀ ਹੈ, ਮੇਰਾ ਹੀ ਨਾਂ ਚੱਲਦਾ ਉੱਥੇ, ਮੈਂ ਉੱਥੇ ਬੈਠਿਆ, ਜਿਹੜੇ ਆਪਣੇ ਗੁਜ਼ਾਰੇ ਜੋ ਕਿ ਪੈਸੇ ਵੱਡੇ ਤਾਂ ਮੈਂ ਤੁਰਦਾ ਹੋਇਆ, ਹੱਡੀ ਫਿਰ ਉਹਦੇ ਕੋਲ ਹੀ ਹੈ, ਮੈਂ ਤਾਂ ਆਪਣੇ, ਮੈਂ ਉਹਨਾਂ ਕੋਲੋਂ ਨਹੀਂ ਮੰਗ। ਯਾਨੀ ਇਹ ਖੁਦਦਾਰੀ, ਨਿਆਣਿਆਂ ਕੋਲੋਂ ਵੀ ਨਹੀਂ ਮੰਗਣਾ, ਉਹਨਾਂ ਨੂੰ ਸਭ ਕੁਛ ਕਰ ਦਿੱਤਾ, ਸਭ ਕੁਛ ਦੇ ਦਿੱਤਾ, ਸਮਰਪਿਤ ਕਰ ਦਿੱਤਾ, ਤੋ ਵਧੀਆ। ਮੈਨੂੰ ਇੱਕ ਹੋਰ ਗੱਲ ਯਾਦ ਆਈ, ਇਹ ਜਿਹੜਾ ਨਾਲਾ ਇਹਨਾਂ ਦੇ ਘਰ ਦੇ ਅੱਗੋਂ ਦੀ ਲੰਘਦਾ ਪਿਆ, ਪਹਿਲਾਂ ਤਾਂ ਪਿੱਛੇ ਸੀ, ਹੁਣ ਘਰ ਦੇ ਅੱਗੇ ਹੋ ਗਿਆ, ਬਦਲ ਗਈ ਸਿਚੁਏਸ਼ਨ, ਬਦਲ ਗਈ। ਇਹਨੂੰ ਪੱਕਾ ਕਰਨ ਲੱਗੇ, ਤੋ ਡਿਪਾਰਟਮੈਂਟ ਨੇ ਰੇੜਕਾ ਪਾਤਾ ਪਿਆ ਉਰਲੇ ਪਾਸੇ ਨੂੰ ਜ਼ਿਆਦਾ ਆਉਣ। ਮੈਨੂੰ ਡਾਂਟ ਨੇ, ਕਹਿੰਦੇ ਯਾਰ ਮੈਂ ਤਾਂ ਕਿਹਾ ਹੋਇਆ ਕਿ ਮੇਰੀ ਸੁਣੀ ਨਹੀਂ ਕਿਤੇ, ਗੱਲ ਬੜੀ ਖਰਾਬ ਹੋਈ। ਮੈਂ ਕੀ ਗੱਲ ਹੋਈ ਡਾਂਟੀ? ਇਹ ਆਹ ਜਿਹੜੀ ਥਾਂ ਹੈਗੀ ਹੈ ਉਹ ਸਾਡੀ ਕਾਫੀ ਥਾਂ ਆਉਂਦੀ ਹੈ। ਮੈਂ ਕਿਹਾ ਚਲੋ ਜਾਂਦੇ ਹਾਂ। SDF ਸਾਹਿਬ ਕੋਲ ਗਏ, ਅਸੀਂ ਉਹਨਾਂ ਨੂੰ ਗੱਲ ਸਮਝਾਈ, ਉਹਨਾਂ ਲੱਗੇ ਕੋਈ ਨਹੀਂ, ਤੁਹਾਡੀ ਥਾਂ ਅਸੀਂ ਕਾਹਨੂੰ ਲੈਣੀ ਹੈ, ਇਹ ਆਪਣਾ ਡਰੇਨੇਜ ਡਿਪਾਰਟਮੈਂਟ ਹੈ, ਉਹਨਾਂ ਨਾਲ ਗੱਲ ਕਰਦੇ ਹਾਂ ਕੀਤੀ। ਔਰ ਵਾਕਿਆ ਜਿਹੜੀ ਗੱਲ ਸੀ, ਇਹਨਾਂ ਦੀ ਜਗ੍ਹਾ ਉਧਰਲੇ ਪਾਸੇ ਨਿਕਲੀ ਔਰ ਉਹ ਨਾਲਾ ਥੋੜ੍ਹਾ ਪਰਲੇ ਪਾਸੇ ਹੋਇਆ। ਗੱਲਾਂ ਸੀ ਕਿ ਡਾਕਟਰ ਬਾਬੂਰਾਮ ਜੀ ਦਾ ਯਾਨੀ ਇਸ ਏਰੀਏ ਵਿੱਚ ਜ਼ਮਾਨੇ 'ਚ ਨਾਂ ਵੀ ਰਿਹਾ। ਹਰ ਆਦਮੀ ਤਾਂ ਕਦੀ ਕਦੀ ਇੱਕ ਥੋੜ੍ਹਾ ਇੱਕ ਹੀ ਟਾਈਮ ਹੁੰਦਾ ਕਿ ਉਹ 5-7 ਸਾਲ 10 ਸਾਲ ਸਾਰੀ ਉਮਰ ਤਾਂ ਨਾਂ ਕਿਸੇ ਦਾ ਨਹੀਂ ਚੱਲਦਾ, ਨਾ ਉਹਨਾਂ ਦਾ ਦਬਦਬਾ ਹੀ ਰਹਿੰਦਾ, ਲੇਕਿਨ ਥੋੜ੍ਹਾ ਜਿਹਾ ਟਾਈਮ ਜ਼ਰੂਰ 10-12 ਸਾਲ ਇਹੋ ਜਿਹੇ ਆਉਂਦੇ ਆ ਜਦੋਂ ਉਹਨਾਂ ਦਾ ਦਬਦਬਾ ਚੱਲਦਾ ਸੀ। ਡਾਕਟਰ ਸਾਹਿਬ ਦਾ ਵੀ ਆਪਣਾ
ਮਿਊਨਸੀਪਲ ਕਮਿਸ਼ਨਰ ਵੀ ਬਣੇ ਇਸ ਸ਼ਹਿਰ 'ਚ ਬਣੇ ਮੁਕੇਰੀਆਂ 'ਚ ਡਾਕਟਰ ਕੌਰ ਰਾਮ ਜੀ। ਤੋ ਉਹਨਾਂ ਦੇ ਅਮੀਰ ਵਿਰਸੇ ਨੂੰ ਸਾਂਭਣ ਵਾਲਾ ਵੀ ਕੋਈ ਨਾ ਕੋਈ ਚਾਹੀਦਾ। ਉਹਨਾਂ ਦੇ ਤਿੰਨ ਬੇਟੇ ਤਿੰਨਾਂ 'ਚੋਂ ਡਾਕਟਰ ਕੁਲਦੀਪ ਉਰੀ 'ਤੇ ਬੈਠੇ ਆ ਇੱਥੇ, ਲੇਕਿਨ ਮੈਂ ਸਮਝਦਾ ਕਿ ਉਹ ਸਾਧੂ ਸੁਭਾਅ ਹੈ। ਉਹ ਬਹੁਤ ਵਧੀਆ ਇਨਸਾਨ ਸ਼ਰੀਫ, ਹੁਣ ਵੀ ਉਹਨਾਂ ਦੀ ਉਸ ਗੱਡੀ 'ਤੇ ਵਿਰਾਜਮਾਨ ਹੈ। ਉਹ ਵੀ ਉਸੇ ਤਰ੍ਹਾਂ ਹੀ ਉਹ ਕੁੜੀਆਂ ਦੇ ਹੀ ਜਾਂਦੇ ਆ, ਕੋਈ ਪੈਸੇ ਦੇ ਵੀ ਜਾਏ ਠੀਕ ਹੈ, ਨਾ ਵੀ ਦੇ ਤਾਂ ਵੀ ਕੋਈ ਨਹੀਂ ਠੀਕ ਹੈ, ਸਾਧੂ ਸੁਭਾਅ ਠੀਕ ਹੈ, ਚਲੀ ਚੱਲਦਾ ਕੰਮ। ਦੋ ਬੇਟੇ ਉਹਨਾਂ ਦੇ ਯੋਗਰਾਜ, ਉਹਨਾਂ ਦੀ ਪਹਿਲਾਂ ਡੈਥ ਹੋ ਚੁੱਕੀ ਹੈ, ਅਰੇ ਭੂਸ਼ਣ ਉਹਨਾਂ ਦੀ ਹੁਣ ਡੈਥ ਹੋਈ ਹੈ। ਭੂਸ਼ਣ ਉਹਦੀ ਆਪਣੀ ਤਬੀਅਤ ਦੇ ਆਦਮੀ ਸੀ, ਜਿਹੜੇ ਉਹਨਾਂ ਦੇ ਸੰਪਰਕ 'ਚ ਆਏ ਉਹ ਵੀ ਉਹਨਾਂ ਨੂੰ ਜਾਣਦੇ ਆ ਠੀਕ ਹੈ ਕਿ ਉਹ ਡਾਕਟਰ ਸਾਹਿਬ ਵਾਂਗੂ ਤਾਂ ਬਹੁਤ ਨਹੀਂ ਹੋਏ, ਲੇਕਿਨ ਆਪਣੇ ਪਰਿਵਾਰ ਤੱਕ ਜ਼ਰੂਰ ਰਹੇ, ਨਾਲ ਹੀ ਰਹੇ, ਆਪਣੇ ਥੋੜ੍ਹੇ ਸੱਜਣਾ ਮਿੱਤਰਾਂ ਨਾਲ ਵੀ ਸੰਪਰਕ ਰਿਹਾ। ਉਹਨਾਂ ਨੇ ਵੀ ਆਪਣਾ ਬਹੁਤ ਵਧੀਆ ਠੀਕ ਠੀਕ ਵਧੀਆ ਜੀਵਨ ਉਹਨਾਂ ਨੇ ਬਤੀਤ ਕੀਤਾ। 4-5 ਸਾਲ ਤੋਂ ਉਹ ਢਿੱਲੇ ਸੀ, ਕਿਡਨੀਆਂ ਦੀ ਪ੍ਰੋਬਲਮ ਆਈ, ਫਿਰ ਫੇਫੜਿਆਂ ਦੀ ਪ੍ਰੋਬਲਮ ਆਈ। ਮੈਂ ਜਿਸਨੇ ਮੈਨੂੰ ਸੁਣਾਈ ਉਹ ਬੜੀ ਤਰ੍ਹਾਂ ਜਿਹੀ ਗੱਲ ਲੱਗੀ, ਕਹਿ ਲੱਗੇ ਮੁਕੇਰੀਆਂ ਤੋਂ ਲੈ ਕੇ ਜਲੰਧਰ ਵਾਸਤੇ ਗਏ, ਔਰ ਜਦੋਂ ਜਲੰਧਰ ਜਾਂਦੇ ਸੀ ਪਏ ਤਾਂ ਦਸੂਏ ਪਹੁੰਚੇ ਤਾਂ ਮੈਨੂੰ ਕਹਿਣ ਲੱਗੇ ਕਿੱਥੇ ਕਾਏ ਆ, ਕਹਿੰਦਾ ਮੈਂ ਕਿਹਾ ਵੀ ਜੀ ਅਜੇ ਦਸੂਏ ਪਹੁੰਚੇ ਹਾਂ, ਤਾਂ ਕਹਿਣ ਲੱਗੇ ਵੀ ਯਾਰ ਤਾਂ ਫਿਰ ਹੁਣ ਮੇਰੀ ਗੱਲ ਬਣਨੀ ਨਹੀਂ ਹੈ, ਨਹੀਂ ਬਚ ਹੋਣਾ ਮੇਰੇ ਕੋਲੋਂ, ਜਦੋਂ ਤੱਕ ਆਪਾਂ ਉੱਥੇ ਪਹੁੰਚਣਾ ਜਲੰਧਰ ਉਦੋਂ ਤੱਕ ਮੈਂ ਸਰਵਾਈਵ ਨਹੀਂ ਕਰ ਸਕਣਾ। ਤੋ ਕਹਿੰਦਾ ਫਿਰ ਹੁਣ ਮੇਰੀਆਂ ਵੀ ਅੱਖਾਂ ਤਾਂ ਭਰੇ ਹੀ ਆ, ਪਰ ਕਰ ਕੁਛ ਨਹੀਂ ਸੀ ਸਕਦੇ, ਹੁਣ ਲਿਜਾ ਹੀ ਸਕਦੇ ਸੀ ਉੱਥੇ, ਇੱਥੋਂ ਚੁੱਕਿਆ ਡਾਕਟਰ ਨੇ ਜਿੱਥੇ ਅੱਗੇ ਉਹ ਲੰਬਾ ਇਲਾਜ ਚੱਲਦਾ ਸੀ ਉੱਥੇ ਲਿਜਾਣਾ ਸੀ। ਲੇਕਿਨ ਫਿਰ ਉਹਨਾਂ ਨੇ ਇਹ ਗੱਲ ਸਮਝ ਲਈ ਤਾਂ ਮੈਨੂੰ ਥੋੜ੍ਹਾ ਪਿਆਰ ਕੀਤਾ ਅਤੇ ਮੇਰਾ ਮੂੰਹ ਮਾਂ ਜੰਮਿਆ ਵੀ ਉਹਨਾਂ ਨੇ ਸਮਝ ਲਿਆ ਵੀ ਹੁਣ ਮੇਰੀ ਗੱਲ ਮੰਨੀ ਨਹੀਂ, ਜਿਹੜੀਆਂ ਲਾਸਟ ਆਪਣੇ ਬੱਚਿਆਂ ਦੀਆਂ ਰਸੂਮਾਂ ਹੁੰਦੀਆਂ ਨੇ ਉਹ ਉਹਨਾਂ ਨੇ ਵਿਚਾਰਿਆਂ ਨੇ ਕੀਤੀਆਂ, ਔਰ ਜਲੰਧਰ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਗਈ। ਔਰ ਅੱਜ ਅਸੀਂ ਸਾਰੇ ਉਹਨਾਂ ਦੀ ਪ੍ਰਾਰਥਨਾ ਸਭਾ 'ਚ ਇੱਥੇ ਇਕੱਠੇ ਹੋਏ ਹਾਂ। ਇਹ ਗੱਲ ਉਹਨਾਂ ਦਾ ਬੇਟੇ ਬੈਠਾ ਹੈ, ਮੈਂ ਇੱਕ ਕੱਪੜੇ ਤੁਹਾਨੂੰ ਗੱਲ ਕਹਿਣੀ ਹੈ ਕਿ ਤੁਹਾਡਾ ਅਮੀਰ ਵਿਰਸਾ ਉਹਦੇ ਤੁਸੀਂ ਵਾਰਸ ਡਾਕਟਰ ਕੌਰ ਰਾਮ ਦੇ ਪੋਤੇ, ਔਰ ਉਸ ਅਮੀਰ ਵਿਰਸੇ ਨੂੰ ਅੱਗੇ ਵਧਾਉਣ ਵਾਸਤੇ ਤੁਹਾਨੂੰ ਯਤਨ ਕਰਨਾ ਪਏਗਾ, ਔਰ ਉਹ ਯਤਨ ਜਿਹੜਾ ਹੈ ਉਹ ਜਿੱਥੇ ਤੁਸੀਂ ਹੋਰ ਸਾਰਾ ਕੁਛ ਕਰਨਾ ਹੈ ਉਹਦੇ ਲਈ ਗੱਲਾਂ 2-3 ਹੋਰ ਵੀ ਹੁੰਦੀਆਂ ਨੇ। ਗਰਮੀ ਨਾਲ ਕਿਤੇ ਸਿਰੇ ਚੜ੍ਹੇ, ਜਦ ਵੀ ਗੱਲ ਮਸਲਾ ਹੱਲ ਹੁੰਦਾ ਸ਼ਾਂਤੀ ਨਾਲ, ਗੱਲਬਾਤ ਨਾਲ, ਡਾਇਲੋਗ ਨਾਲ ਜਦ ਕਹਿੰਦੇ ਹਾਂ ਤਾਂ ਹੀ ਹੁੰਦਾ। ਉਸ ਵਿਰਸੇ ਨੂੰ ਅੱਗੇ ਵਧਾਉਣ ਵਾਸਤੇ ਹੁਣ ਤੁਹਾਡੇ ਤੇ ਬਹੁਤ ਜ਼ਿੰਮੇਵਾਰੀ ਹੈ ਕਿ ਤੁਸੀਂ ਉਸ ਅਮੀਰ ਵਿਰਸੇ ਨੂੰ ਲੈ ਕੇ ਨਾਲ ਚੱਲਣਾ, ਔਰ ਮੈਂ ਵੀ ਅੱਜ ਉਸ ਮੇਰੇ ਤੋਂ ਡਾਕਟਰ ਆਪਣੇ ਭਾਰਤ ਭੂਸ਼ਣ ਜੀ ਮੇਰੇ ਤੋਂ 2-3 ਸਾਲ ਅੱਗੇ ਹੁੰਦੇ ਸੀ ਪੜ੍ਹਨ ਵਿੱਚ, ਲਗਭਗ ਇਕੱਠੇ ਜਿਹੇ ਹੀ ਹੁੰਦੇ ਸੀਗੇ, 3 ਸਾਲ ਅੱਗੇ ਸੀਗੇ, ਉੱਦਾਂ ਵੀ ਬਾਅਦ 'ਚ ਵੀ ਬੜੀ ਨੇੜਤਾ ਵੀ ਰਹੀ, ਮਿੱਤਰਤਾ ਵੀ ਰਹੀ। ਤੋ ਮੈਂ ਵੀ ਸਾਡੇ ਧਾਰਮਿਕ ਗ੍ਰੰਥਾਂ ਵਿੱਚ ਵੀ ਹੈ ਕਿ ਸਮੂਹਿਕ ਪ੍ਰਾਰਥਨਾ 'ਚ ਬੜੀ ਸ਼ਕਤੀ ਹੁੰਦੀ ਹੈ। ਤੋ ਮੈਂ ਵੀ ਤੁਹਾਡੇ ਸਾਰਿਆਂ ਨਾਲ ਮਿਲ ਕੇ ਪ੍ਰਭੂ ਚਰਨਾਂ 'ਚ ਪ੍ਰਾਰਥਨਾ ਕਰਨਾ ਅਤੇ ਈਸ਼ਵਰ ਸਰਵੇ ਸ਼ਕਤੀਮਾਨ ਪਿਤਾ ਸਾਡੇ ਉਸ ਮਿੱਤਰ ਨੂੰ, ਸਾਡੇ ਉਸ ਭਰਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ, ਪਿੱਛੇ ਉਹਨਾਂ ਦਾ ਜਿਹੜਾ ਪਰਿਵਾਰ ਹੈ, ਉਹਨਾਂ ਦਾ ਭਾਈ, ਉਹਨਾਂ ਦੇ ਬੇਟੇ। ਇੱਕ ਗੱਲ ਮੈਂ ਭੁੱਲ ਗਿਆ ਕਿ ਸਾਡੇ ਭਰਜਾਈ ਸਾਹਿਬਾ ਸਤਿਕਾਰਯੋਗ ਨਿਹਾਇਤ ਹੀ ਧੀਰਜ ਵਾਲੇ, ਔਰ ਉਹਨਾਂ ਨੇ ਜਿੱਥੇ ਉਹਨਾਂ ਦੀਆਂ ਨੋਹਾਂ ਨੇ ਯਤਨ ਕੀਤਾ, 5-4 ਸਾਲ ਉਹਨਾਂ ਦੀ ਸੇਵਾ ਕੀਤੀ, ਇਹਨਾਂ ਨੇ ਵੀ ਰੱਜ ਕੇ ਉਹਨਾਂ ਦੀ ਸੇਵਾ ਕੀਤੀ, ਔਰ ਬਹੁਤ ਹੀ ਧੀਰਜਵਾਨ ਔਰਤ ਹੈ ਕਿ ਜਿਹਨਾਂ ਦੀ ਮਿਸਾਲ ਬਹੁਤ ਘੱਟ ਮਿਲਦੀ ਹੈ। ਤੋ ਹੇ ਈਸ਼ਵਰ ਇਹ ਸਾਰੇ ਪਰਿਵਾਰ ਨੂੰ ਇਹ 7ਵਾਂ ਸਹਿਣ ਦੀ ਸ਼ਕਤੀ ਦੇਣੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹ ਚੀਜ਼ਾਂ ਦੱਸੀਆਂ ਜਿਹੜੀਆਂ ਕਈ ਚੀਜ਼ਾਂ ਸਾਡੀ ਜਾਣਕਾਰੀ 'ਚ ਨਹੀਂ ਸੀ। ਮੈਂ ਵਿਜੇ ਕੁਮਾਰ ਜੀ ਪੰਜਾਬ ਕੇਸਰੀ ਦੇ ਪੱਤਰਕਾਰ ਆਏ ਨੇ, ਉਹਨਾਂ ਦੇ ਵੀ ਇੱਥੇ ਆਣ ਕੇ ਧੰਨਵਾਦ ਕਰਦਾ। ਵਿਜੇ ਮਹਾਜਨ ਜੀ ਜਿਹੜੇ ਸ਼੍ਰੋਮਣੀ ਮਹਾਜਨ ਸਭਾ ਆਲ ਇੰਡੀਆ ਦੇ ਕੈਸ਼ੀਅਰ ਬਣੇ ਨੇ, ਉਹਨਾਂ ਦਾ ਵੀ ਇੱਥੇ ਆਣ 'ਤੇ ਬਹੁਤ ਸਵਾਗਤ ਹੈ। ਰਜੇਸ਼ ਦੱਤੂ ਜੀ ਔਰ ਉਹਨਾਂ ਦੇ ਪਿਤਾ ਜੀ ਇੱਥੇ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਆਉਣ 'ਤੇ ਬਹੁਤ ਧੰਨਵਾਦ ਹੈ।
ਤਰਸੇਮ ਨਾਥ ਜੀ, ਸੁਨੀਲ ਮੰਤ ਜੀ, ਬਲਵਿੰਦਰ ਬਿੰਦਾ ਜੀ, ਡਾਕਟਰ ਰਿਸ਼ੀ ਜੀ, ਪੱਤਰਕਾਰ ਸੁਭਾਸ਼ ਜੀ ਦੈਨਿਕ ਜਾਗਰਣ ਤੋਂ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਆਉਣ 'ਤੇ ਬਹੁਤ ਸਵਾਗਤ ਹੈ। ਮਾਸਟਰ ਤ੍ਰਿਲੋਕ ਜੀ, ਸ਼ਾਹ ਜੀ ਅਜੀਤ ਨਿਰੰਗ ਜੀ, ਉਹ ਵੀ ਇੱਥੇ ਆਏ ਨੇ, ਉਹਨਾਂ ਦਾ ਵੀ ਆਉਣ 'ਤੇ ਇੱਥੇ ਬਹੁਤ ਸਵਾਗਤ ਹੈ। ਡਾਕਟਰ ਨਰਿੰਦਰ ਗੁਪਤਾ ਜੀ, ਵਿਜੇ ਸ਼ਰਮਾ ਜੀ, ਜਿਨ੍ਹਾਂ ਦਾ ਇਸ ਪਰਿਵਾਰ ਨਾਲ ਬਹੁਤ ਹੀ ਸੰਬੰਧ ਸੀਗਾ, ਉਹ ਵੀ ਇੱਥੇ ਆਏ ਨੇ, ਉਹਨਾਂ ਦਾ ਵੀ ਇੱਥੇ ਆਉਣ 'ਤੇ ਬਹੁਤ ਸਵਾਗਤ ਹੈ। ਮੁਗਲੇਸ਼ ਜੱਜ ਜੀ, ਗੋਰਾ ਜੀ, ਆਰਐਸਐਸ, ਸੁਮਨ ਮੰਗਲ ਜੀ, ਵਾਈਸ ਪ੍ਰਧਾਨ ਜ਼ਿਲ੍ਹਾ ਦਿਹਾਤੀ ਮੁਕੇਰੀਆਂ, ਉਹ ਵੀ ਇੱਥੇ ਆਏ ਨੇ, ਉਹਨਾਂ ਦਾ ਵੀ ਇੱਥੇ ਆਉਣ 'ਤੇ ਬਹੁਤ ਸਵਾਗਤ ਹੈ। ਮੈਂ ਹੁਣ ਬੇਨਤੀ ਕਰਾਂਗਾ ਮਾਸਟਰ ਮੋਹਨ ਲਾਲ ਜੀ, ਐਕਸ ਮਨਿਸਟਰ, ਉਹਨਾਂ ਅੱਗੇ ਬੇਨਤੀ ਕਰਾਂਗਾ। ਪਰਮ ਪਵਿੱਤਰ ਸ਼੍ਰੀ ਗੁਰੂ ਨਾਨਕ ਜੀ ਦੇ ਦਰਬਾਰ 'ਚ ਬੈਠੀ ਸਾਧ ਸੰਗਤ ਜੀ, ਬਹੁਤ ਹੀ ਸਤਿਕਾਰਿਤ ਸ਼ਸ਼ਿਕਾ ਇੱਥੇ ਪਹੁੰਚੀਆਂ, ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਪਰਿਵਾਰ ਦੇ ਨਾਲ ਦੁੱਖ ਮਨਾਉਣ ਆਏ ਹੋ। ਬਹੁਤ ਹੀ ਦੁਖਮਈ ਸਮੇਂ ਹੈ ਸਾਡੇ ਸਾਰਿਆਂ ਦੇ ਪਿਆਰੇ ਸ਼੍ਰੀ ਭਾਰਤ ਭੂਸ਼ਣ ਜੀ ਅੱਜ ਸਾਡੇ ਵਿਚਕਾਰ ਨਹੀਂ ਹੈ। ਸਿਆਣੇ ਕਹਿੰਦੇ ਆ ਕਿ ਮੌਤ ਅਟਲ ਸੱਚਾਈ ਹੈ, ਔਰ ਇਨਸਾਨ ਇੱਥੇ ਦਾਨ ਦੌਲਤ ਬਹੁਤ ਕੁਛ ਇਕੱਠਾ ਕਰਦਾ ਹੈ, ਪਰ ਨਾਲ ਲੈ ਕੇ ਨਹੀਂ ਤੁਰ ਜਾਂਦਾ। ਸਿਕੰਦਰ ਨੇ ਦੁਨੀਆਂ ਜਿੱਤੀ, ਪਰ ਇਹ ਗੱਲ ਦੁਨੀਆਂ ਨੂੰ ਦੱਸਣ ਵਾਸਤੇ ਉਸਨੇ ਕਿਹਾ ਕਿ ਮੇਰੇ ਹੱਥ ਫਸਲ 'ਚੋਂ ਬਾਹਰ ਕਰ ਲੈਣਾ, ਤਾਂ ਮੈਂ ਲੈ ਕੇ ਨਹੀਂ। ਸਾਡੀ ਸੰਸਕ੍ਰਿਤੀ ਵੱਖਰੀ ਹੈ, ਇੱਥੇ ਲੈ ਕੇ ਨਹੀਂ ਕੁਛ ਜਾਂਦਾ, ਦੇ ਕੇ ਕੀ ਜਾਂਦਾ ਉਹ ਦੇਖਿਆ ਜਾਂਦਾ। ਔਰ ਕੋਈ ਇਨਸਾਨ ਕੀ ਦੇ ਕੇ ਗਿਆ ਉਸਦੇ ਦੋ ਪੈਰਾਂ ਨੇ, ਇੱਕ ਤਾਂ ਜਦੋਂ ਜਾਂਦਾ ਉਹਦੇ ਪਿੱਛੇ ਕਿੰਨੇ ਕੁ ਲੋਕ ਉਹਦਾ ਦੁੱਖ ਮਨਾਉਂਦੇ ਆ, ਉਹਨਾਂ ਨੂੰ ਸ਼ੋਕ ਹੁੰਦਾ ਹੈ, ਸਹਾਨੁਭੂਤੀ ਹੁੰਦੀ ਹੈ, ਉਹ ਇਹ ਹੈ। ਔਰ ਅੱਜ ਦਾ ਇਕੱਠ ਇਹ ਗੱਲ ਦਾ ਸਬੂਤ ਹੈ ਕਿ ਭਾਰਤ ਭੂਸ਼ਣ ਜੀ ਨੇ ਸਮਾਜ ਵਿੱਚ ਬਹੁਤ ਕਮਾਈ ਕੀਤੀ, ਦਾਨ ਦੌਲਤ ਵੀ ਨਹੀਂ, ਪਿਆਰ ਮੁਹੱਬਤ ਦੀ ਕਮਾਈ ਕੀਤੀ, ਤੁਸੀਂ ਅੱਗੇ ਕੀਤੀ ਜਾ ਰਹੇ। ਔਰ ਦੂਸਰਾ ਪਿੱਛੇ ਕਿੱਦਾਂ ਦੇ ਵਾਰਸ ਛੱਡ ਕੇ ਗਿਆ, ਕਿਸ ਤਰ੍ਹਾਂ ਦੇ ਆਰਾਮ ਛੱਡ ਕੇ ਗਿਆ, ਇਹ ਵੀ ਇੱਕ ਪ੍ਰਮਾਣ ਹੈ, ਕਿਸ ਤਰ੍ਹਾਂ ਦੇ ਸੰਸਕਾਰ ਦੇ ਕੇ ਆਪਣੇ ਬੱਚਿਆਂ ਨੂੰ ਪਾਲਿਆ। ਚਰਚਾ ਚੱਲੀ ਵਾਰ ਵਾਰ ਡਾਕਟਰ ਬਾਬੂ ਰਾਮ ਜੀ ਦਾ ਪਰਿਵਾਰ ਬੜਾ ਪ੍ਰਤਿਸ਼ਠਿਤ ਪਰਿਵਾਰ, ਪਰ ਭਾਰਤ ਭੂਸ਼ਣ ਜੀ ਵੱਲੋਂ, ਬਾਕੀ ਬਜ਼ੁਰਗਾਂ ਵੱਲੋਂ ਜੋ ਸੰਸਕਾਰ ਔਲਾਦ ਨੂੰ ਦਿੱਤੇ, ਸਾਡੇ ਵੀਰ ਮਨੀਸ਼ ਜੀ ਉਹਨਾਂ ਨੇ ਵੀ ਚੰਗਾ ਸਮਾਜ 'ਚ ਨਾਮ ਕਮਾਇਆ, ਪ੍ਰਤਿਸ਼ਠਾ ਕਮਾਈ, ਉੱਘੇ ਪੱਤਰਕਾਰ ਦੇ ਤੌਰ 'ਤੇ ਵੀ, ਇੱਕ ਚੰਗੇ ਇਨਸਾਨ ਦੇ ਤੌਰ 'ਤੇ ਵੀ, ਅਤੇ ਪਰਿਵਾਰ ਉਹਨਾਂ ਦੇ ਰੈਫਰੈਂਸ ਨਾਲ ਵੀ ਅੱਜ ਜਾਣਿਆ ਜਾ ਸਕਦਾ। ਸਾਦਾ ਜੀਵਨ ਬਾਬਾ ਭਾਰਤ ਭੂਸ਼ਣ ਜੀ ਨੇ ਬਿਤਾਇਆ, ਬਹੁਤ ਮਿਲਣਸਾਰ ਸੀ, ਬਹੁਤ ਧਾਰਮਿਕ ਸੁਭਾਅ ਦੇ ਸੀ, ਸਮਾਜਿਕ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ। ਐਸੇ ਲੋਕਾਂ ਨੂੰ ਉੱਦਾਂ ਹੀ ਪਰਮਾਤਮਾ ਆਪਣੇ ਨੇੜੇ ਰੱਖਦਾ, ਆਪਣੇ ਚਰਨਾਂ 'ਚ ਰੱਖਦਾ, ਪਰ ਫਿਰ ਵੀ ਇਹੀ ਪਰਮਾਤਮਾ ਅੱਗੇ ਪ੍ਰਾਰਥਨਾ ਕਿ ਉਹ ਕੁਛ ਵੀ ਹੋਏ ਉਹ ਆਪਣੇ ਚਰਨਾਂ 'ਚ ਸਥਾਨ ਦੇਵੇ, ਔਰ ਆਵਾਜਾਈ ਦੇ ਇਸ ਚੱਕਰ ਤੋਂ ਛੁਟਕਾਰਾ ਦਿਵਾਵੇ, ਔਰ ਪਰਿਵਾਰ ਨੂੰ ਇਹ ਜਿਹੜਾ ਘਾਟਾ ਪਿਆ, ਅਗਹਿ ਤੇ ਸਹਿਤ ਉਤਰਿਆ, ਉਹ ਚੱਲਣ ਦੀ ਤਾਕਤ ਦੇਵੇ, ਔਰ ਪਰਿਵਾਰ
ਆਪਣੀਆਂ ਜੋ ਪ੍ਰਤਿਸ਼ਠਾ ਹੈ ਉਹਨੂੰ ਹੋਰ ਵਧਾਵੇ ਔਰ ਸਮਾਜ ਸੇਵਾ 'ਚ ਇਸੇ ਤਰ੍ਹਾਂ ਲੱਗਾ ਰਹੇ। ਓਮ ਸ਼ਾਂਤੀ ਸ਼ਾਂਤੀ। ਪੀਣ ਵਾਲੇ ਤਾਂ ਇੱਥੇ ਬਹੁਤ ਨੇ, ਲੇਕਿਨ ਸਮੇਂ ਦੀ ਘਾਟ ਕਰਕੇ ਬਲਵੀਰ ਜੀ, ਪੰਜਾਬ ਕੇਸਰੀ ਦੇ ਪੱਤਰਕਾਰ ਬੰਟੀ ਸਾਨੀ ਜੀ, ਡਾਕਟਰ ਸ਼ਮਿੰਦਰ ਜੀ ਸਿਵਲ ਹਸਪਤਾਲ ਮੁਕੇਰੀਆਂ, ਡਾਕਟਰ ਐਸ ਪੀ ਜੀ, ਇਹਨਾਂ ਸਾਰੇ ਕੋਲੋਂ ਮੈਂ ਮਾਫ਼ੀ ਮੰਗਦਾ। ਔਰ ਦਵਿੰਦਰ ਗੁਪਤਾ ਜੀ ਜਿਹੜੇ ਖੇਤਰੀ ਪ੍ਰਚਾਰਕ ਆ ਆਰ ਐਸ ਐਸ ਦੇ ਸੀਗੇ, ਉਹ ਵੀ ਸਾਡੇ ਵਿੱਚ ਬਿਰਾਜਮਾਨ ਨੇ, ਉਹਨਾਂ ਕੋਲੋਂ ਵੀ ਮੈਂ ਹੱਥ ਜੋੜ ਕੇ ਮਾਫ਼ੀ ਮੰਗਦਾ ਕਿ ਉਹਨਾਂ ਨੂੰ ਮੈਂ ਟਾਈਮ ਨਹੀਂ ਦੇ ਪਾ ਰਿਹਾ। ਪ੍ਰਦੇਸ਼ ਸਰਕਾਰ ਜੀ ਵੱਲੋਂ ਵੀ ਮਾਫ਼ੀ ਮੰਗਾਂਗਾ, ਉਹਨਾਂ ਨੂੰ ਮੈਂ ਟਾਈਮ ਨਹੀਂ ਦੇ ਪਾ ਰਿਹਾ। ਮੈਂ ਹੁਣ ਬੇਨਤੀ ਕਰਾਂਗਾ ਆਪਣੇ ਇਲਾਕੇ ਦੇ ਐਮ ਪੀ ਵਿਜੇ ਸੰਪਲਾ ਜੀ, ਮੰਤਰੀ ਆਲ ਇੰਡੀਆ, ਉਹਨਾਂ ਅੱਗੇ ਬੇਨਤੀ ਕਰਾਂਗਾ ਸ਼ਰਧਾ ਦੇ ਬੁੱਲ ਅਰਪਣ ਕਰਨ ਬਾਤ ਭੂਸ਼ਣ ਜੀ ਨੂੰ। ਇਤਿਹਾਸ ਗੱਦੀ 'ਤੇ ਬੈਠੇ ਪੰਡਿਤ ਜੀ, ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭਾਰਤ ਭੂਸ਼ਣ ਵਰਮਾ ਜੀ, ਭਾਰਤ ਭੂਸ਼ਣ ਜੀ ਜਿਨ੍ਹਾਂ ਨੇ ਇਸ ਸਮਾਜ ਦੀ ਸੇਵਾ ਕੀਤੀ ਹੈ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਇਸ ਪੂਰੇ ਪਰਿਵਾਰ ਦੀ ਇਸ ਆਮ ਦੇ ਨਾਲ ਲੋਕਾਂ ਦੇ ਪ੍ਰਤੀ ਕੀ ਜ਼ਿੰਮੇਵਾਰੀ ਨਿਭਾਈਆਂ ਹੈ ਉਹਦੇ ਬਹੁਤ ਵਿਸਥਾਰ ਨਾਲ ਵਿਆਖਿਆਨ ਕੀਤਾ ਹੈ ਕਿ ਕਿਸ ਤਰ੍ਹਾਂ ਉਹ ਸਮਾਜ ਦੇ ਵਿੱਚ ਇੱਕ ਦੂਸਰੇ ਦਾ ਦਰਦ ਨੂੰ ਸਮਝਦੇ ਹੋਏ ਉਹ ਅੱਜ ਵੀ ਉਹ ਪਰਿਵਾਰ ਉਸੇ ਤਰ੍ਹਾਂ ਹੀ ਸੇਵਾ ਕਰ ਰਿਹਾ। ਔਰ ਭਾਰਤ ਭੂਸ਼ਣ ਜੀ ਅੱਜ ਸਾਡੇ ਵਿੱਚ ਨਹੀਂ ਰਹੇ, ਔਰ ਉਹਦੇ ਲਈ ਅਸੀਂ ਅੱਜ ਸਾਰੇ ਅਰਦਾਸ ਬੇਨਤੀ ਵੀ ਕਰਨਾ ਹੈ। ਪਰ ਅਸੀਂ ਜਾਣਦੇ ਸਾਰੇ ਜਾਣਦੇ ਇੱਕ ਕੁਦਰਤ ਇੱਕ ਸੱਚਾਈ ਹੈ ਕਿ ਜਿਸਨੇ ਆਉਣਾ ਹੈ ਉਸਨੇ ਜਾਣਾ ਹੈ, ਜੋ ਬਣਿਆ ਉਸਨੇ ਟਹਿਣਾ ਹੈ। ਉਹ ਚਾਹੇ ਕਿਸੇ ਵੀ ਚਾਹੇ ਗ੍ਰੰਥ ਸਾਹਿਬ ਤੋਂ ਲਈਏ, ਇਕੱਲੇ ਆਵੇ ਨਾਨਕਾ ਸਦਿਓ ਜਾਏ, ਮਹਾਤਮਾ ਬੁੱਧ ਜੀ ਵੀ ਜੰਗਲਾਂ 'ਚ ਇਸੇ ਚੱਕਰ ਲਈ ਘੁੰਮਦੇ ਰਹੇ ਕਿ ਆਦਮੀ ਬਿਮਾਰ ਕੇ ਹੁੰਦਾ ਹੈ, ਆਦਮੀ ਬਜ਼ੁਰਗ ਬੁੜਾ 'ਚ ਹੁੰਦਾ ਹੈ, ਆਦਮੀ ਦੀ ਡੈਥ 'ਚ ਹੁੰਦੀ ਹੈ। ਪਰ ਅਖੀਰ ਉਹਨਾਂ ਨੂੰ ਇਹੀ ਜਿਹੜਾ ਗਿਆਨ ਵੀ ਪ੍ਰਾਪਤ ਹੋਇਆ ਸੀ ਕਿ ਜੋ ਆਇਆ ਉਸਨੇ ਜਾਣਾ ਹੈ, ਜੋ ਬਣੇ ਆ ਉਸਨੇ ਟਹਿਣਾ ਹੈ, ਉਹ ਚਾਹੇ ਜੀਵ ਹੈ ਚਾਹੇ ਅਜੀਬ ਹੈ, ਉਹ ਹਰੇਕ ਨੇ ਜਦ ਜਾਣਾ ਸੱਚਾਈ ਹੈ। ਅੱਜ ਉਹਨਾਂ ਦੇ ਕਿਉਂਕਿ ਬਿਮਾਰੀ ਦੇ ਇਸ ਬਿਮਾਰੀ ਤੋਂ ਨਿਕਲ ਰਹੇ ਸੀ, ਉਸਦਾ ਸੰਭਵਤਾ ਸੀ ਕਿ ਉਹ ਦਿਨ ਕਿੰਨੇ ਜਾਏਗਾ ਕਿੰਨੇ ਕੇ, ਪਰ ਉਹਨਾਂ ਦੇ ਪੁੱਤਰਾਂ ਨੇ ਉਹਨਾਂ ਦੀ ਜੋ ਸੇਵਾ ਕਰਨੀ, ਉਹਨਾਂ ਦੇ ਮਨੀਸ਼ ਜੀ ਔਰ ਅਜੀਤ ਜੀ ਜੋ ਉਹਨਾਂ ਨੇ ਆਪਣਾ ਕਰਤੱਵ ਨਿਭਾਇਆ, ਇਹਦੇ ਲਈ ਉਹ ਇਸ ਸੁਭਾਗਿਆ ਸ਼ਾਲੀ ਨੇ ਕਿ ਜਿਹਨਾਂ ਨੂੰ ਕਿੱਦਾਂ ਦੀ ਸੇਵਾ ਕਰਨ ਦਾ ਵੀ ਮੌਕਾ ਮਿਲਿਆ। ਇਹ ਜ਼ਰੂਰ ਹੈ ਕਿ ਅੱਜ ਉਹਨਾਂ ਦੇ ਉੱਤੇ ਜੋ ਸਿੱਖਿਆ ਦੇਣ ਦਾ, ਜਿਨ੍ਹਾਂ ਨੇ ਉਹਨਾਂ ਨੂੰ ਆਸ਼ੀਰਵਾਦ ਦੇਣਾ ਸੀ, ਸੇਧ ਦੇਣੀ ਸੀ, ਅੱਜ ਉਹ ਸੇਧ ਦੇਣ ਵਾਲੇ ਉਹਨਾਂ ਦੇ ਵਿੱਚ ਨਹੀਂ ਰਹੇ। ਸੋ ਅਸੀਂ ਤਾਂ ਸਾਰੇ ਇੱਥੇ ਅਸੀਂ ਪੂਰੇ ਮਨੀਸ਼ ਜੀ ਔਰ ਅਜੀਤ ਜੀ ਨੂੰ ਔਰ ਪੂਰੇ ਪਰਿਵਾਰ ਨੂੰ ਅਸੀਂ ਉਹਨਾਂ ਨੂੰ ਸਾਰੇ ਹੌਸਲਾ ਦੇਣ ਲਈ ਆਏ ਤਾਂ ਕਿ ਉਹ ਜਿਸ ਤਰ੍ਹਾਂ ਭਾਰਤ ਭੂਸ਼ਣ ਜੀ ਨੇ ਸਮਾਜ 'ਚ ਸੇਵਾ ਕੀਤੀ ਹੈ, ਇਹ ਹੁਣ ਕਿਉਂਕਿ ਪਹਿਲਾਂ ਉਹ ਇੱਕ ਵਿਅਕਤੀ ਸੀ, ਇਹ ਦੋ ਨੇ, ਤੋ ਭਾਵ ਉਸ ਤੋਂ ਦੁੱਗਣੀ ਗਤੀ ਦੇ ਨਾਲ, ਉਸ ਤੋਂ ਦੁੱਗਣੀ ਸੇਵਾ ਭਾਵ ਦੇ ਨਾਲ ਇਹਨਾਂ ਨੂੰ ਕੰਮ ਕਰਨਾ ਚਾਹੀਦਾ। ਔਰ ਜਿਹੜਾ ਉਹਨਾਂ ਨੇ ਰਾਸਤਾ ਛੱਡ ਕੇ ਗਏ, ਤੁਹਾਡੇ ਲਈ ਗੱਲ ਛੱਡ ਕੇ ਗਏ, ਭਾਵ ਸਮਾਜ ਸੇਵਾ ਦੇ ਵਿੱਚ ਉਹਨਾਂ ਨੂੰ ਕੰਮ ਕਰਨ ਦੇ ਲਈ, ਔਰ ਇੱਕ ਦੂਸਰੇ ਦਾ ਦਰਦ ਸਮਝਦੇ ਹੋਏ ਉਸ ਦਰਦ ਦੀ ਦਵਾ ਕਰਨ ਦਾ, ਭਾਵ ਉਹਨਾਂ ਦੀ ਇਹਦੇ ਸਮਰਥ ਜਿਹੜਾ ਸਮੱਸਿਆ ਦਾ ਸਮਾਧਾਨ ਕਰਨ ਦੇ ਲਈ ਸਹਾਇਕ ਹੋਣਾ, ਇਹ ਵੀ ਬਹੁਤ ਵੱਡੀ ਗੱਲ ਹੈ। ਸੋ ਮੈਂ ਆਪਣੇ ਵੱਲੋਂ ਔਰ ਆਪਣੀ ਸਮੁੱਚੀ ਭਾਰਤੀ ਜਨਤਾ ਪਾਰਟੀ ਵੱਲੋਂ ਜਿੱਥੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹੈ ਕਿ ਉਹਨਾਂ ਨੂੰ ਭਾਰਤ ਭੂਸ਼ਣ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਉੱਥੇ ਪਰਿਵਾਰ ਨੂੰ ਇੰਨਾ ਬਲ ਬਖਸ਼ਣ ਜੋ ਭਾਰਤ ਭੂਸ਼ਣ ਜੀ ਵਾਂਗ ਹੀ ਸਮਾਜ ਦੀ ਸੇਵਾ ਕਰਦੇ ਰਹਿਣ। ਸ਼ਾਂਤੀ, ਓਮ ਸ਼ਾਂਤੀ ਸ਼ਾਂਤੀ। ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ ਵਾਈਸ ਪ੍ਰਧਾਨ ਰਕੇਸ਼ ਰਾਠੌਰ ਜੀ ਵੀ ਆਏ ਨੇ, ਮੈਂ ਉਹਨਾਂ ਕੋਲੋਂ ਵੀ ਮਾਫ਼ੀ ਮੰਗਾਂਗਾ। ਅਸ਼ਵਨੀ ਸ਼ਰਮਾ ਜੀ ਐਕਸ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਪ੍ਰਧਾਨ, ਉਹਨਾਂ ਕੋਲੋਂ ਵੀ ਮਾਫ਼ੀ ਮੰਗਾਂਗਾ। ਔਰ ਮੇਰੇ ਕੋਲ ਕੁਛ ਸ਼ੋਕ ਪ੍ਰਸਤਾਵ ਆਏ ਨੇ। ਗਊ ਮਾਤਾ ਰੱਖਿਆ ਸੇਵਾ ਸੁਸਾਇਟੀ ਗੋਪਾਲ ਗਊ ਦਾਮ ਬਾਗੋਵਾਲ, ਅਗਰਵਾਲ ਸਭਾ ਮੁਕੇਰੀਆਂ,
ਮੁਕੇਰੀਆ ਕੈਮਿਸਟ ਐਸੋਸੀਏਸ਼ਨ ਰਾਜਦਾਰ ਟਾਈਮ ਮੁਕੇਰੀਆ ਮਹਾਜਨ ਸਭਾ ਮੁਕੇਰੀਆ ਕ੍ਰਿਸ਼ਨ ਜੀ ਵੱਲੋਂ ਵੀ ਸ਼ੋਕ ਪ੍ਰਸਤਾਵ ਹੈ ਸ਼੍ਰੀ ਬ੍ਰਾਹਮਣ ਸਭਾ ਮੁਕੇਰੀਆ ਪੰਡਿਤ ਪ੍ਰੇਮ ਪ੍ਰਕਾਸ਼ ਜੀ ਮੁਕੇਰੀਆ ਬੁੜੀਆ ਜਵਾਲਾ ਮੰਦਰ ਮੁਕੇਰੀਆ ਗੁਰਦੁਆਰਾ ਸਿੰਘ ਸਭਾ ਮੁਕੇਰੀਆ ਸ਼ੇਪੁਰੀ ਮੁਕੇਰੀਆ ਗਊਸ਼ਾਲਾ ਮੁਕੇਰੀਆ ਮਹਾਜਨ ਸਭਾ ਮੁਕੇਰੀਆ ਬਜਾਜ ਐਸੋਸੀਏਸ਼ਨ ਮੁਕੇਰੀਆ ਭਾਰਤ ਵਿਕਾਸ ਪ੍ਰੀਸ਼ਦ ਮੁਕੇਰੀਆ ਸ਼ੀਤਲਾ ਮਾਤਾ ਮੰਦਰ ਮੁਕੇਰੀਆ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਆਲ ਇੰਡੀਆ ਦੇ ਉਪਾਧਿਆਕਸ਼ ਔਰ ਤਿੰਨ ਸਟੇਟਾਂ ਦੇ ਜਿਹੜੇ ਉਹ ਪ੍ਰਭਾਰੀ ਨੇ ਅਵਿਨਾਸ਼ ਖੰਨਾ ਜੀ ਸਾਡੇ ਵਿੱਚ ਬਿਰਾਜਮਾਨ ਨੇ ਮੈਂ ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਭਾਰਤ ਭੂਸ਼ਣ ਜੀ ਨੂੰ ਆਪਣੇ ਸ਼ਰਧਾ ਦੇ ਫੁੱਲ ਅਰਪਿਤ ਕਰਨ ਗਰਭਪ੍ਰਾਂਤੀ ਜੂਝ ਬੈਠੀ ਸਾਧ ਸੰਗਤ ਅੱਜ ਅਸੀਂ ਸਾਰੇ ਬੜੇ ਹੀ ਭਰੇ ਮਨ ਦੇ ਨਾਲ ਸ਼੍ਰੀ ਭਾਰਤ ਭੂਸ਼ਣ ਜੀ ਨੂੰ ਸ਼ਰਧਾ ਦੇ ਸੁਮਨ ਭੇਟ ਕਰਨ ਆਏ ਜਦੋਂ ਕਿਸੇ ਨਾਲ ਦੁੱਖ ਬਣਾਇਆ ਜਾਂਦਾ ਤਾਂ ਦੁੱਖ ਘਟਦਾ ਤੁਸੀਂ ਸਾਰੇ ਆਪਣਾ ਸਮੇਂ ਦੇ ਕੇ ਇਸ ਪਰਿਵਾਰ ਨੂੰ ਹੌਸਲਾ ਅਫਜਾਈ ਕਰਨ ਆਏ ਹੋ ਕਿ ਭਾਰਤ ਭੂਸ਼ਣ ਜੀ ਜੇ ਇਸ ਦੁਨੀਆਂ 'ਚ ਨਹੀਂ ਰਹੇ ਤਾਂ ਇਹ ਸਮਾਜ ਤੁਹਾਡੇ ਨਾਲ ਹੈ ਕਿਉਂਕਿ ਜੋ ਸੰਬੰਧ ਭਾਰਤ ਭੂਸ਼ਣ ਦੇ ਸਮਾਜ ਦੇ ਨਾਲ ਸੀਗਾ ਉਹ ਜਦੋਂ ਬੰਦਾ ਚਲੇ ਜਾਂਦਾ ਉਸ ਵੇਲੇ ਪਤਾ ਲੱਗਦਾ ਉਸਨੇ ਕਮਾਈ ਕੀ ਕੀਤੀ ਬੇਸ਼ੱਕ ਮੁਨੀਸ਼ ਜੀ ਦਾ ਬਹੁਤ ਮਿਲਣਾ ਹੋਇਆ ਲੇਕਿਨ ਮੇਰੇ ਤੇ ਸਭ ਤੋਂ ਜ਼ਿਆਦਾ ਆਸ਼ੀਰਵਾਦ ਸ਼੍ਰੀ ਦਵਿੰਦਰ ਗੁਪਤਾ ਜੀ ਦਾ ਆਇਆ ਬਚਪਨ ਸੈਂਸੋ ਬਣੇ ਉਹ ਪ੍ਰਾਂਤ ਦੇ ਕਾਰੋਬਾਰ ਸੀਗੇ ਬੜੇ ਪਿਆਰ ਦੇ ਨਾਲ ਬੱਚਿਆਂ ਵਾਂਗੂ ਉਹਨਾਂ ਨੇ ਸਿੱਖਿਆ ਦੇ ਕੇ ਸੰਗਤ ਦੀ ਹਰ ਜ਼ਿੰਮੇਵਾਰੀ ਜਿਹਦੇ ਤੱਕ ਔਰ ਫਿਰ ਰਾਜਨੀਤੀ 'ਚ ਪ੍ਰੇਰਨਾ ਦੇ ਕੇ ਕਿ ਨਹੀਂ ਗੜਸ਼ੰਕਰ ਸੀਟ ਅਸੀਂ ਜਿੱਤ ਰਹੀ ਹੈ 52 ਸਾਲ ਤੋਂ ਇਹ ਸੀਟ ਜਿੱਤਣੀ ਹੈ ਅਤੇ ਤੂੰ ਉਸ ਰਾਜਨੀਤੀ 'ਚ ਆਉਣਾ ਦਵਿੰਦਰ ਗੁਪਤਾ ਜੀ ਦਾ ਇਸ ਪਰਿਵਾਰ ਦੇ ਨਾਲ ਸਾਰੇ ਆਪਾਂ ਜਾਣਦੇ ਹਾਂ ਸੰਬੰਧ ਹੈ ਗੁੜਮਾਚਾਰੀ ਹੈ ਪਰਸੋਂ ਜਦੋਂ ਮੈਨੂੰ ਫੋਨ ਆਇਆ ਕਿ ਅੱਜ ਕਿਰਿਆ ਹੈ ਮਨ ਨੂੰ ਅਫਸੋਸ ਵੀ ਹੋਇਆ ਕਿ ਮੈਂ ਕਦੀ ਉਹਨਾਂ ਦੇ ਆਪਣੀ ਜ਼ਿੰਦਗੀ ਦਰਸ਼ਨ ਤਾਂ ਨਹੀਂ ਕਰ ਸਕਿਆ ਮੁਨੀਸ਼ ਜੀ ਨਾਲ ਬਹੁਤ ਮਿਲਣਾ ਹੋਇਆ ਲੇਕਿਨ ਜੋ ਉਹਨਾਂ ਬਾਰੇ ਸੁਣਿਆ ਕਿ ਜਿਸ ਢੰਗ ਦੇ ਨਾਲ ਉਹ ਸਮਾਜ ਦੇ ਵਿੱਚ ਵਿਚਰਦੇ ਸੀ ਸਮਾਜ ਦੀ ਸੇਵਾ ਕਰਦੇ ਸੀ ਤਾਂ ਅੱਜ ਜੋ ਉਹਨਾਂ ਦੇ ਜੀਵਨ ਦੇ ਵਿੱਚ ਅਸੀਂ ਦੇਖਿਆ ਕਿ ਜਿਹੜੀ ਪ੍ਰਾਰਥਨਾ ਸਭਾ ਆ ਇਹ ਪ੍ਰੇਰਨਾ ਸਭਾ ਬਣ ਕੇ ਇੱਥੋਂ ਅਸੀਂ ਵਿਦਾ ਹੋ ਰਹੇ ਹਾਂ ਕਿਉਂਕਿ ਉਹਨਾਂ ਦੇ ਜੀਵਨ ਤੋਂ ਅਸੀਂ ਬਹੁਤ ਕੁਛ ਸਿੱਖ ਕੇ ਜਾ ਰਹੇ ਹਾਂ ਮੈਂ ਇੱਕ ਗੱਲ ਕਹਿ ਕੇ ਆਪਣੀ ਗੱਲ ਖਤਮ ਕਰਨੀ ਹੈ ਅਤੇ ਸਮੇਂ ਵੀ ਹੋ ਗਿਆ ਜਦੋਂ ਇਨਸਾਨ ਜੰਮਦਾ ਤਾਂ ਉਹਨੂੰ ਇੱਕ ਡੇਟ ਆਫ ਬਰਥ ਮਿਲਦੀ ਹੈ ਜਦੋਂ ਇਨਸਾਨ ਮਰਦਾ ਤਾਂ ਡੇਟ ਆਫ ਡੈਥ ਮਿਲਦੀ ਹੈ ਦੋ ਡੇਟਸ ਦੇ ਵਿੱਚ ਅਸੀਂ ਲਿਖਦੇ ਹਾਂ ਟੂ ਵੀ ਐਸ ਉਹ ਜੰਮਿਆ ਐਸ ਅਤੇ ਉਹ ਚਲਾ ਗਿਆ ਲੇਕਿਨ ਜਿਹੜਾ ਦੋ ਸ਼ਬਦ ਟੂ ਹੈ ਉਹ ਇਨਸਾਨ ਇਸ ਸੰਸਾਰ 'ਚ ਰਹਿ ਕੇ ਆਪਣੇ ਕਰਮ ਕਰਦਾ ਜਿੰਨੇ ਉਹ ਕਰਮ ਕਰਦਾ ਦੋ ਅਕਸ਼ਰ ਜਿਹੜੇ ਨੇ ਉਨੇ ਵਧੀਆ ਕੰਮ ਕਰਦਾ ਤਾਂ ਲੋਕ ਉਨਾ ਹੀ ਉਹਨੂੰ ਯਾਦ ਕਰਦੇ ਨੇ ਸੋ ਅੱਜ ਇਸ ਪਰਿਵਾਰ ਨੂੰ ਇਸ ਗੱਲ ਦੀ ਤਸੱਲੀ ਹੈ ਕਿ ਭਾਰਤ ਭੂਸ਼ਣ ਜੀ ਨੇ ਆਪਣਾ ਜੀਵਨ ਬੜੇ ਚੰਗੇ ਅੱਛੇ ਢੰਗ ਨਾਲ ਜੀਆ ਔਰ ਸਮਾਜ ਨੂੰ ਇੱਕ ਅੱਛਾ ਪਰਿਵਾਰ ਦਿੱਤਾ ਔਰ ਮੈਂ ਮਨੀਸ਼ ਜੀ ਨੂੰ ਬੇਨਤੀ ਕਰਾਂਗਾ ਕਿ ਲੋਕਾਂ ਦੀਆਂ ਬਹੁਤ ਆਸਾਂ ਇੱਕ ਪਰਿਵਾਰ ਨਾਲ ਜੁੜ ਜਾਂਦੀਆਂ ਜਦੋਂ ਕੋਈ ਵਿਅਕਤੀ ਸਮਾਜ ਲਈ ਕੰਮ ਕਰਨ ਲੱਗ ਪੈਂਦਾ ਤਾਂ ਲੋਕ ਇੱਕ ਸਿਕਿਉਰਿਟੀ ਜਿਹੀ ਮਹਿਸੂਸ ਕਰਨ ਲੱਗ ਪੈਂਦੇ ਆ ਹੁਣ ਤੁਹਾਡਾ ਫਰਜ਼ ਹੈ ਪਰਿਵਾਰ ਦਾ ਕਿ ਤੁਸੀਂ ਸਭ ਨੇ ਇਕੱਠੇ ਹੋ ਕੇ ਜਿਹੜੀ ਕਮੀ ਹੈ ਤੁਹਾਨੂੰ ਤਾਂ ਕਮੀ ਆਈ ਹੈ ਉਹ ਸਮਾਜ ਤੁਹਾਡੇ ਨਾਲ ਖੜਾ ਹੋ ਕੇ ਪੂਰੀ ਕਰ ਰਿਹਾ ਲੇਕਿਨ ਜਿਹੜੀ ਸਮਾਜ ਦੀ ਕਮੀ ਆਈ ਹੈ ਉਹ ਤੁਹਾਨੂੰ ਆਪਣਾ ਸਮੇਂ ਉਹਨਾਂ ਦੇ ਪੰਜ ਨਾਲ ਚੱਲਦੇ ਹੋਏ ਉਹ ਪੂਰਾ ਕਰਨਾ ਪਏਗਾ ਮੈਂ ਆਪਣੇ ਵੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਪਰਿਵਾਰ ਦੇ ਨਾਲ ਆਪਣੇ ਸ਼ਰਧਾ ਸੰਵੇਦਨਾ ਪ੍ਰਗਟ ਕਰਦਾ ਹੋਇਆ ਇਹੀ ਪ੍ਰਾਰਥਨਾ ਕਰਦੇ ਹਾਂ ਪਰਮਾਤਮਾ ਕਿ ਇਸ ਪਰਿਵਾਰ ਨੂੰ ਪਾਣਾ ਪੰਨਾ ਦਾ ਬਲ ਬਖਸ਼ੇ
और उस पिछड़ी हुई आत्मा को अपने चरणों में पास करें। ओम शांति, ओम शांति, ओम शांति। साढ़े बच्च रणजोत सिंह जी कुकू जेड़े कि हर शोक सभा के शामिल होंगे ने, अज मैं उन्होंने को माफ़ी मंगागा, उन्होंने मैं टाइम नहीं दे सकिया, हूँ मैं बेनती करांगा डॉक्टर कुलदीप जी अगे वो आके धन्यवाद भी करन। शौक से सुन रहा था हमी सो गए दास्तां कहते कहते, 13 जून का दिन डॉक्टर बाबूराम परिवार के लिए बड़ा ही घातक सिद्ध हुआ। मेरे छोटे भाई भारत भूषण परिवार को रोता दिलता छोड़कर चले गए। जो दुख मेरी छोटी भरजाई उनकी पत्नी को हुआ किसी को नहीं हो सकता। दोनों बेटे मनीष रजनीश बेटी ये तो सारी उम्र अपने पिता को याद करते रहे, लेकिन ऐसा दुनिया का कोई मीटर पिता नहीं है जो मेरे दुख की पैमाइश कर सके। मेरे भाइयों को हाथ दायां हाथ बायां हाथ कहा जाता है, मेरे तो दायां भी नहीं रहा बायां भी नहीं रहा। ये था तो मेरे से छोटा, लेकिन जब कभी मेरे से कोई गलती होती थी, चाहे क्लिनिक पर हो या परिवार को कोई हो, तो इसकी दुकान पर चले जाते थे, ले भाई तेरे छोटे भाई ने मेरे साथ ऐसा किया। उसको बड़ा ही मानते रहे, शारीरिक तौर से बड़ा था और शारीरिक तौर से मैं छोटा। भगवान ने उसको ताकत भी दी थी, शरीर भी दिया था, मेहनत भी उसने बहुत की, मिलिट्री सर्विस की, आजादी का काम किया, ट्रांसपोर्टर भी रहा, जितनी भी हो सकती है उसने सब तक सहमत की। मेरे लिए कवच था, मेरा कवच टूट गया। कहते हैं जब पिता के सामने या माता के सामने उसके बेटे बेटी की मृत्यु होती है तो उसका वर्णन करना बहुत ही कठिन है। मैं बड़ा भाई हूँ, छोटे भाई के सामने जब उसकी अर्थ उठी तो मैं एक तरह से उपंग क्या कहते हैं जी, यानी कुछ भी करने में असमर्थ था। देखिए भाई की कैसी होती है स्थिति, मुझे आज भी वो याद आ रहा है। वो धर्म, वो ऐतिहासिक स्थान है सरहंद की दीवार, जिसमें 10वें पातशाह गुरु गोविंद सिंह जी के दोनों छोटे साहिबजादों को जिंदा चुन दिया गया था। जब दीवार छोटे के गले तक पहुंच गई तो बड़े की आंखों में आंसू छल गए। छोटे ने कहा, वीर जी आप तो रोने लगे। कहा, छोटे मैं रोता मौत से नहीं, दुश्मन के डर से नहीं रोता, रोता मैं इसलिए हूं कि तुम मेरे बाद आए हो, मेरे से पहले शहीद हो गए। तो मुझे भी आज ऐसा ही फील हो रहा है, मैं उनसे बड़ा हूं, दोनों अब चले गए और मैं अभी जीवित हूँ। शायद भगवान ने मेरे लुमे कुछ और जुम्मेवारियां भी डाली होंगी, तो मैं टाइम टाइम ज़्यादा नहीं करूँगा। बस आप लोग इतनी गर्मी में अपना टाइम निकाल कर इतनी इतनी दूर से आए हैं, इसके लिए ये परिवार सदा आपका आभारी रहेगा। आपके आशीर्वाद की हमेशा कामना करता हुआ डॉक्टर बाबूराम के परिवार की ओर से आप सबका बहुत बहुत धन्यवाद। ओम शांति। राशि दान की गई है जेडे इतने उन्होंने प्रधान शीतला माता मंदिर मुकेरिया, गौशाला मुकेरिया, शेखपुरी मुकेरिया, गुरुद्वारा सिंह सभा मुकेरिया, गुड़िया शिवाला मुकेरिया, पंडित प्रेम जी माले सभा मुकेरिया और परिवार वालों एक सारियां हाथ जोड़ के बेनती है, हर ने लंगर खा के जाना है, परिवार वालों बेनती है। ओम शांति। ओम क्या वो
ਜੀ।